कुछ दिन पहला चंडीगढ़ पुलिस के अड़िके चढ़े बहरूपीए ठग ट्रैवल एजेंट का एक होर कारनामा सामने आया है। तुसी देख रहे हो द खबरसार, मैं हाँ तुहाडे नाल ठाकुर अमनदीप सिंह। चंडीगढ़ तकरीबन 7 परचे दर्ज ने, जिन्हों के पंजां दे विच गिरफ़्तारी भी हुई है, पर दोवां दे विच हाले गिरफ़्तार होना बाकी है। असी गल कर रहे हाँ कुलदीप गिल नाम के ट्रैवल एजेंट की, जिसकी एक कंपनी सक्षम बाबत एक कंप्लेंट अज SSP मोहाली साहब को पहुंची है। कंप्लेनेंट साढ़े नाल मौजूद ने, गलबात करांगे, पूछांगे कि आखिर मामला की है। भाजी मामला की है, तुसी अज कंप्लेंट दी है, सक्षम कोई ट्रैवल एजेंट हैगा उसके खिलाफ, कंपनी के खिलाफ मामला की है? सर जी, मैं सक्षम इंटरप्राइज को अपना बाहर जाने लई लगाया सीगा, आस्ट्रेलिया जाने लई 2019 में सर उन्होंने फाइल दी अपनी, सर मुड़ के 2020 में सर उन्होंने पैसे दिए इन्होंने, मैं मुड़ के इन्होंने पैसे लैन तो बाद ना उन्होंने मेरी कोई सुनवाई की, ना मेरा फोन चकते पे आ, सर मैं धोखे देंगे आ, मैंने बोल नहीं, धमकियां क्यों दें? तुम तो फीस दी है ना, फिर धमकियां देने की लड़ है? जो आप पैसे मंगते हैं जे पैसे दे दो, जरा बीजा लवा दो, ना पैसे मोड़ते ना बीजा लवा के दे रहे। तुम फाइल लवाने तो पहला पता नहीं किया बारे, एक बार पता कर लेंगे? पता नहीं किया? नहीं सर, पता नहीं किया सर, ये सर गलती सर होगी ना, पता नहीं किया। आप नहीं, तुम फिर जो दफ्तर दुफ्तर गए हो भी साढ़ा काम कराओ या पैसे वापस करो, तो कहें कि नहीं? सर जी बस धमकियां देंगे कि साढ़े तो वो उच्चे है हैगी है, जामशन हैगी आ, पुलिस उच्चे हैगी, पुलिस जेबे पाई फिर अच्छा। हाँ जी, कहते पुलिस जेब च पा के फिर? हाँ जी हाँ जी, तो मुड़ कहते उच्चे आप साढ़े तो जैतो वाले जो MLA उन्होंने भी हैगी यारी दोस्त हैगी आ, जैतो वाले MLA जे है वह मेरे ख्याल सरकार तो उन्होंने भी बनी है आम आदमी पार्टी ने शायद। हाँ साड़ी आम आदमी पार्टी साड़ी कहते आ गई है, साढ़े अपने MLA आ, तो साढ़े कोई बिगाड़ सकते नहीं कुछ भी, साढ़े थाने अपने आ। हाँ जी, इसके खिलाफ़ पहला भी, जिमें तुम्हें पहला दसिया भी, पहला भी परचे दर्ज ने कुलदीप गिल के खिलाफ़, तो चंडीगढ़ पुलिस ने गिरफ़्तार भी किया, अंदर भी रह के आया है। पर एक नवी जी कंप्लेंट आई है इस बाबत, जो हूँ यह कंप्लेट जी हैगी है वह फेज 11 थाने के मार की गई है। DSP City 2 जिन्हों के अधीन यह थाना पैंता है, साड़ी उन्होंने नाल गलबात हुई सरदार हरसिमरन सिंह बल जी, उन्होंने की कुछ कहा, तुम एक बार वो जरूर सुनो। हैलो, हैलो, सत श्रीकाल सर। हरसिमरन सिंह बाल जी, DSP साहब जी। सर ठाकुर अमनदीप सिंह गल कर रहे हैं जी, चंडीगढ़ तो पत्रकार, की हाल चाल है सर? हाँ जी ठाकुर साहब, की हाल है? बहुत वधिया सर। सर 2 मिनट गल हो सकती है जी? जी जी सर, थोड़ा एक छोटा जा वर्जन लेना है जी मैं। सर एक SSP साहब होना को ना एक कंप्लेंट आई है अज मोहाली, एक कोई इतने ट्रैवल एजेंट हैगा है मोहाली दे विच, कुलदीप गिल। ओके, ते वो तुहाडे अंडर पैंदा थाना 11 फेज उत्थे मार्क हुई है जी, भरोसा दवाया भी ऐसे बंदिया नूं बख्शा नहीं जाएगा। हरजीत जी, तुसी कोशिश नहीं की भी कंप्लेंट देने तो पहला दोबारा एक बार मैं कह के देखा सक्षम वाले नूं, जे पैसे मेरे वैसे ही मिन्नता तरले करके मोड़ ही देन। सर जी मैं बहुत मिन्नत हर करती हूँ, तरले पै गए, पैर जी पै गए सर मैं, तो पर इन्होंने कोई सर मेरी कोई वापस नहीं जा दी सर जी। इन्होंने तुम्हें रसीद दी सी जो तुम पैसे, किन्ने पैसे तुहाडे दिते गए ने? सर जी मैं 2,26,000 सर गया, रसीद मिली तुहानू? रसीद सर कोई नहीं दी इन्होंने।
ਸਰ ਤੁਸੀਂ ਮੰਗੀ ਨਾ ਰਸੀਦ ਸਰ ਮੈਂ ਰਸੀਦ ਮੰਗਦਾ ਰਿਹਾ ਆ ਕੋਈ ਗੱਲ ਨਹੀਂ ਕਹਿੰਦੇ ਤੁਹਾਨੂੰ ਈਮੇਲ ਆਈਡੀ ਕਰ ਦਵਾਂਗੇ ਪਰ ਮੈਨੂੰ ਆ ਕੇ ਈਮੇਲ ਕੀਤਾ ਕੁਛ ਕੀਤਾ ਉਹਨਾਂ ਨੇ ਅਤੇ ਤੁਸੀਂ ਹੁਣ ਕੰਪਲੇਂਟ ਤੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਵੀ ਹਾਂ ਤੁਸੀਂ ਪੈਸੇ ਮੋੜ ਦਿਓ ਮੇਰੇ ਸਰ ਜੀ ਮੈਂ ਜਾਂਦਾ ਰਿਹਾ ਹਾਂ ਹੁਣ ਵੀ ਫੋਨ ਵੀ ਕਰਦਾ ਰਿਹਾ ਫੋਨ ਚੱਕ ਨਹੀਂ ਪਿਆ ਗਏ ਫਿਰ ਮੈਂ ਆਫਿਸ ਗਿਆ ਹਾਂ ਫਿਰ ਮੈਨੂੰ ਇੱਕ ਵਾਰ ਮਾਰ ਲੱਗੇ ਸੀ ਅੱਛਾ ਹਾਂਜੀ ਹਾਂਜੀ ਅਤੇ ਕਮਰੇ ਮੋੜੇ ਸੀਗੇ ਕਹਿੰਦੇ ਧੱਕਾ ਥੱਲੇ ਦੇ ਦੇਵਾਂਗੇ ਦੂਜੇ ਮੰਜ਼ਿਲ ਤੋਂ ਕਹਿੰਦੇ ਅੱਛਾ ਹਾਂਜੀ ਇਹ ਵੀ ਕਿਹਾ ਤੁਹਾਨੂੰ ਦੂਜੇ ਮੰਜ਼ਿਲ ਧੱਕਾ ਦੇ ਦਾਂਗੇ ਹਾਂਜੀ ਅੱਛਾ ਤੁਸੀਂ ਕੀ ਆਡੀਓ ਵੀ ਸਾਨੂੰ ਸੁਣਾਈ ਹੈ ਇੱਕ ਨਾ ਆਡੀਓ ਹਰਜੀਤ ਜੀ ਨੇ ਸਾਨੂੰ ਦਿੱਤੀ ਹੈ ਉਹ ਆਡੀਓ ਇੱਕ ਵਾਰ ਜ਼ਰੂਰ ਸੁਣੋ ਵੀ ਪੈਸੇ ਵੀ ਲੈ ਲਏ ਬੰਦੇ ਦੇ ਪੈਸੇ ਫਸ ਗਏ ਅਤੇ ਉਸ ਤੋਂ ਬਾਅਦ ਨਾ ਤਾਂ ਰਸੀਦ ਦਿੱਤੀ ਹੈ ਪਰ ਹੋਰ ਕੀ ਕੁਛ ਦਿੱਤਾ ਹੈ ਜਿਵੇਂ ਧਮਕੀਆਂ ਉਹ ਤੁਸੀਂ ਇੱਕ ਵਾਰ ਜ਼ਰੂਰ ਧਿਆਨ ਨਾਲ ਸੁਣੋ ਮੈਂ ਕਿਹਾ ਤੂੰ ਕੰਮ ਦੱਸ ਤੈਨੂੰ ਪਾਸਪੋਰਟ ਹੈ ਪਾਸਪੋਰਟ ਤੈਨੂੰ ਮਿਲ ਜਾਂਦਾ ਨਹੀਂ ਇਹ ਸਭ ਪੈਸੇ ਕਦੋਂ ਦੇਣੇ ਆਵੇਂ ਪੈਸੇ ਕਿਹੜੇ ਤੋੜਿਆ ਦੇ ਤੁਹਾਡੇ ਪਾਸਪੋਰਟ ਪੰਜਾਬੀ ਚ ਸੁਣ ਲੈ ਚੱਜ ਨਾਲ 7 ਤਰੀਕ ਨਹੀਂ 7 ਦਿਨ ਕਰ ਯਾਰ ਬੈਂਕਾਂ ਨੂੰ ਬੰਦ ਆ ਬੈਂਕਾਂ ਖੁੱਲੀਆਂ ਆਈਆਂ ਉਹ ਅੱਗੇ ਤੋਂ ਤੇਰੇ ਫੁੱਫੜਾ ਕੋਲ ਮੰਗਾਉਣੇ ਨੇ ਅਸੀਂ ਕਿਹੜਾ ਉਰੇ ਰੱਖੀ ਬੈਠੇ ਨੇ ਆਪਣੇ ਫੁੱਫੜ ਨੂੰ ਆਪਣੇ ਫੁੱਫੜ ਨੂੰ ਕਹਿੰਦੇ ਨਾ ਤੂੰ ਮੰਗਾਰੇ ਹਾਂ ਫਿਰ ਉਹ ਫੁੱਫੜ ਮੇਰੇ 7 ਤਰੀਕ ਨੂੰ ਭੇਜਣਗੇ 7 ਤਰੀਕ ਨੂੰ ਪਤਾ ਕਰੂੰਗਾ ਆਪਣੇ ਭੂਆ ਕੋ ਕਹਿੰਦੇ ਭੂਆ ਕਹਿੰਦੇ ਮੰਗਾਰੇ ਨਾ ਉਹ ਕਹਿ ਦੂੰਗਾ ਭੂਆ ਨੂੰ ਆਹੋ ਐਂ ਕਹਾਂ ਕੋ ਵਧੀ ਜਾਂਦੇ ਤੂੰ ਵੇ ਵਧੀ ਜਾਂਦੇ ਤੈਨੂੰ ਸਮਝ ਨਹੀਂ ਲੱਗਦੀ ਤੂੰ ਉਹਦਾ ਕਹਿ ਤੂੰ ਗਾਂ ਕੋ ਵਧੀ ਜਾਂਦੇ ਤੈਨੂੰ ਬੋਲਦਾ ਕਿੱਥੇ ਬੋਲਣਾ ਮੇਰੀ ਗੱਲ ਸੁਣ ਮੈਂ ਰਿਕਾਰਡਿੰਗ ਭੇਜਦਾ ਬੋਲ ਲੈਣਾ ਜਿੱਦਾਂ ਫੋਨ ਲੱਗਿਆ ਤੈਨੂੰ 7 ਤਰੀਕ 7 ਤਰੀਕ ਆਈ ਜਾਂਦਾ ਤੈਨੂੰ ਸਮਝ ਨਹੀਂ ਲੱਗਦੀ ਕੋਈ ਪੜ੍ਹਿਆ ਲਿਖਿਆ ਹੈਗਾ ਤੇਰੇ ਨਾਲ ਉਹਨੂੰ ਦੇ ਦੇ ਨਹੀਂ ਨਹੀਂ ਬੈਂਕ ਦਾ 7 ਤਰੀਕ ਬੰਦ ਹੈ ਅਸਲ ਮੈਨੂੰ ਬੰਦਾ ਆ ਕੇ ਮਿਲੇ ਸੀ ਮੈਨੂੰ ਦਫ਼ਤਰ ਖੋਲੇ ਜੇ ਤੁਹਾਨੂੰ ਜਾਂ ਨਹੀਂ ਡਰਦਾ ਕੋਈ ਕਿਸੇ ਦਾ ਕੀ ਗੱਲ ਕਹੀ ਹੈ ਨਾ ਜਿਹੜੀ ਤੇਰੀ ਖਾਜ ਹੁੰਦੀ ਹੈ ਨਾ ਦਫ਼ਤਰ ਵਾਲੀ ਉਹ 7 ਤਰੀਕ ਨੂੰ ਇਹ ਤੇਰੀ ਖਾਜ ਹਟਾਊਂਗਾ ਤੈਨੂੰ ਦਫ਼ਤਰ ਜੇ ਮਿਲਣਾ ਮੈਂ ਕਿੱਦਾਂ ਮੈਂ ਕਿਹਾ ਦਫ਼ਤਰ ਜੇ ਮਿਲੂੰਗਾ ਤੈਨੂੰ 7 ਤਰੀਕ ਨੂੰ ਦੇਖ ਲਾ ਮੁਕਰ ਆ ਨਾ ਉਹ ਦੇਖਣ ਮੁਕਰਨੇ ਨੂੰ ਯਾਰ ਤੂੰ ਕਿੱਧਰ ਬਹੁਤ ਮੈਨੂੰ ਐਵੇਂ ਉਸ ਕੀ ਚੀਜ਼ ਹੈ ਤੂੰ ਯਾਰ ਤੈਨੂੰ ਮੈਂ ਮਿਲੂੰ 25 ਦਾ ਗਿਆ ਸੀਗਾ 25 ਨੂੰ ਆ ਜੀ ਉਹ ਤੁਹਾਡੇ ਬੰਦੇ ਨੇ ਓ ਯਾਰ ਬਈ ਤੇਰੇ ਨਾਲ ਕੋਈ ਬੰਦਾ ਹੋਰ ਹੈਗਾ ਜਾਂ ਇਕੱਲਾ ਹੀ ਤੁਰਿਆ ਫਿਰਦਾ ਝੋਲਾ ਚੱਕ ਕੇ ਕਿੱਦਾਂ ਕਿੱਦਾਂ ਕੀ ਨਾ ਮੈਂ ਕੋਈ ਬੰਦਾ ਹੈਗਾ ਹੋਰ ਤੇਰੇ ਨਾਲ ਆਹੋ ਦੱਸ ਕੀ ਆਣਾ ਇਹ ਮਾਰੀ ਗੱਲ ਕਰਾਈ ਉਹਦੇ ਨਾਲ ਕੋਈ ਵੀ ਹੋਵੇ ਆ ਕਰੇ ਸਰ ਹੈਲੋ ਹੈਲੋ ਹਾਂਜੀ ਬਈ ਕੀ ਹਾਲ ਹੈ ਠੀਕ ਹੈ ਜੀ ਜਿਹਦੇ 7 ਤਰੀਕ ਨੂੰ ਨਾ ਠੀਕ ਹੈ ਕਾਲ ਕਰਕੇ ਆ ਜੀ ਇਹਦਾ ਇਹਦਾ ਨਾਮ ਇਹਦੇ ਫਾਦਰ ਦਾ ਨੇਮ ਤੇ ਇਹਦੇ ਪਾਸਪੋਰਟ ਦਾ ਨੰਬਰ ਮੈਨੂੰ ਟੈਕਸਟ ਮੈਸੇਜ ਕਰ ਦੇ ਇਹਦੀ ਮੈਂ ਸਾਰੀ ਡਿਟੇਲ ਕਢਾ ਲੈਣਾ ਠੀਕ ਹੈ ਜੋ ਜੋ ਵੀ ਹੈਗਾ ਫਿਰ ਆਪਾਂ 7-8 ਨੂੰ ਮਿਲ ਕੇ ਇਹਦਾ ਕਰਾਉਣਾ ਕਲੀਅਰ ਤੇ ਇੱਕ ਪਾਸਵਰਡ ਮੇਰਾ ਵੀ ਪਿਆ ਹੋਇਆ ਤੁਹਾਡੇ ਤੋਂ ਤੇਰਾ ਨਾਮ ਕੀ ਆ ਹੁਣ ਅਵਤਾਰ ਸਿੰਘ ਸਾਨੂੰ ਉਹ ਬਲਦੇਵ ਸਿੰਘ ਹਾਂ ਆਪਣਾ ਵੀ ਲਿਖ ਕੇ ਭੇਜ ਦੇ ਦੋ ਕਿੰਨੇ ਬੰਦੇ ਦੀ ਫਾਈਲ ਲੱਗੀ ਹੋਈ ਹੈ ਤੁਹਾਡੀ ਹਾਂਜੀ ਕਿੰਨੇ ਬੰਦੇ ਦੀ ਫਾਈਲ ਲੱਗੀ ਹੋਈ ਹੈ ਮੈਂ ਤਾਂ ਅਸੀਂ ਦੋ ਹੀ ਆ ਬਸ ਦੋਹਾਂ ਦੀ ਮੈਨੂੰ ਡਾਟਾ ਨਾ ਆਪਣਾ ਜਿਹੜਾ ਜਿਹੜਾ ਤੈਨੂੰ ਦੱਸਿਆ ਨਾ ਉਹ ਲਿਖ ਕੇ ਭੇਜ ਦੋ ਆਪਣਾ ਨਾਮ ਫਾਦਰ ਨੇ ਪਾਸਪੋਰਟ ਨੰਬਰ ਅੱਛਾ ਹਾਂ ਸਾਤਰੀ ਨੂੰ ਪੱਕਾ ਫੇ ਹਾਂ ਵੀਰੇ ਮੈਂ ਤੈਨੂੰ ਕਹਿਤਾ ਯਾਰ ਨਾਲੇ ਆਪਣਾ ਨੰਬਰ ਦੇ ਇਹਦੇ ਨਾਲ ਤਾਂ ਡੰਗਰ ਆ ਯਾਰ ਤੂੰ ਆਪਣਾ ਨੰਬਰ ਵੀਰ ਬਣ ਕੇ ਨਾ ਆਪਣੇ ਨੰਬਰ ਤੇ ਮੈਨੂੰ ਕਾਲ ਕਰ ਇੱਕ ਵਾਰ ਮੈਂ ਤੇਰਾ ਨੰਬਰ ਸੇਵ ਕਰਾਂ ਤਾਂ ਇਹ ਸੀ ਆਡੀਓ ਸਕਸ਼ਮ ਵਾਲੇ ਕਿਵੇਂ ਧਮਕੀਆਂ ਵੀ ਦੇ ਰਹੇ ਨੇ ਤੇ ਗੱਲਬਾਤ ਕਿਵੇਂ ਕਰ ਰਹੇ ਨੇ ਅੱਛਾ ਪੈਸੇ ਤਾਂ ਮੰਨ ਹੀ ਰਹੇ ਨੇ ਪੈਸੇ ਦੇਵਾਂਗੇ ਕਹਿੰਦੇ ਤੇਰੇ ਫੁੱਫੜ ਕੋਲੋਂ ਲੈ ਕੇ ਆਉਣੇ ਆ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ ਲੇਕਿਨ ਹਰਜੀਤ ਜੀ ਇੱਕ ਬੰਦੇ ਤੁਹਾਡੇ ਨਾਲ ਗੱਲ ਕਰਦਾ ਸੀ ਵਾਰ ਵਾਰ ਜਾਂ ਬੰਦੇ ਬਦਲੇ ਹੁੰਦੇ ਜਦੋਂ ਤੁਸੀਂ ਫੋਨ ਕਰਨਾ ਤਾਂ ਬੰਦਾ ਸੇਮ ਹੁੰਦਾ ਸੀ ਨਹੀਂ ਸਰ ਹਰੇਕ ਵਾਰ ਸਰ ਬੰਦਾ ਚੇਂਜ ਹੁੰਦਾ ਸੀਗਾ ਕਦੀ HR ਹੁੰਦਾ ਸੀ ਕਦੀ ਗੁਰਦੇਵ ਸਿੰਘ ਆ ਕਦੀ ਕੋਈ ਆ ਕਦੀ ਕੋਈ ਹੁੰਦਾ ਸੀ ਜੀ ਹਾਂਜੀ ਜੇ ਹਰੇਕ ਵਾਰ ਨਵਾਂ ਬੰਦਾ ਹੁੰਦਾ ਸੀਗਾ ਜਾਂ ਕੁੜੀ ਹੁੰਦੀ ਸੀ ਜ਼ਿਆਦਾਤਰ ਕੁੜੀਆਂ ਗੱਲ ਕਰਦੇ ਸੀਗੀਆਂ ਤੁਸੀਂ ਇੱਕ MLA ਸਾਹਿਬ ਵਾਲੀ ਗੱਲ ਕੀਤੀ ਉਹ ਤੁਹਾਨੂੰ ਕਿਹਨੇ ਕੀ ਸਰ ਜੀ MLA ਵਾਲੇ ਸਾਹਿਬ ਮੈਂ ਨਾ ਜਿੱਦਾਂ ਉੱਥੇ ਜਾਂਦਾ ਰਿਹਾ ਹਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਉੱਚੀ ਪਹੁੰਚ ਹੈਗੀ ਆ ਤੇ ਮੈਂ ਕਿਹਾ ਜੋ ਜੈਤੋ ਵਾਲੀ ਜੋ ਗੱਲ ਕੀਤੀ ਉਹਨਾਂ ਨੇ ਮੈਨੂੰ ਤੁਹਾਨੂੰ ਦੱਸੀ ਪਹਿਲਾਂ ਹੈਗੀ ਆ ਤੇ ਮੈਂ ਫਿਰ ਉਹਨਾਂ ਦੀ ਈਮੇਲ ਚੈੱਕ ਕਰਦਾ ਰਿਹਾ ਮੈਂ ਚੱਲ ਦੇਖਦਾ ਗੂਗਲ ਚੈੱਕ ਕਰ ਕੀ ਕਿਹੜੀ ਹੈਗੀ ਗੱਲ ਇਹਨਾਂ ਨਾਲ ਤੇ ਮੁੜ ਕੇ ਦੇਖਿਆ ਤਾਂ ਇਹਨਾਂ ਦੀ ਨਾ ਆਹ ਦੇਖੋ ਤੁਹਾਨੂੰ ਦਿਖਾਲਦਾ ਮੈਂ ਆਹ ਸਕਰੀਨ ਲਏ ਮੈਂ ਆਹ ਦੇਖੋ ਜੀ ਆਹ ਦੇਖੋ ਇਹਨਾਂ ਨਾਲ ਸਿੱਧੀ ਹੈਗੀ ਆ ਬੈਂਠਣ ਦੇ ਆ ਆਈਡੀ ਵੀ ਕੋਈ ਜਾਲੀ ਬਣਾਈ ਹੋਈ ਹੈ ਤਾਂ ਜਾਲੀ ਆਈਡੀ ਬਣਾਈ ਹੋਈ ਹੈ ਕੁਲਦੀਪ ਗਿੱਲ ਨੇ ਤੇ ਅੱਛਾ ਇਹ ਨਾਲ MLA ਸਾਹਿਬ ਬੈਠੇ ਨੇ ਜੈਤੋਂ ਦੇ ਕੁਲਦੀਪ ਗਿੱਲ ਦੇ ਨਾਲ ਇਹ ਉਹੀ ਕੁਲਦੀਪ ਗਿੱਲ ਆ ਜਿਹਦੇ ਉੱਤੇ ਪਰਚੇ ਦਰਜ ਨੇ ਜੋ ਲੋਕਾਂ ਨਾਲ ਠੱਗੀਆਂ ਮਾਰਦੇ ਆ ਟਰੈਵਲ ਏਜੰਟੀ ਦੇ ਮੁਤਲਕ ਅੱਛਾ ਫਿਰ ਤੁਹਾਨੂੰ ਹੋਇਆ ਹੋਣਾ ਵੀ ਵਾਕਈ ਗੱਲਬਾਤ ਹਾਂਜੀ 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 ਚਲੋ ਅਸੀਂ ਇਸ ਬਾਬਤ ਗੱਲ ਕਰਕੇ ਦੇਖਦੇ ਹਾਂ MLA ਸਾਹਿਬ ਦੇ ਨਾਲ MLA ਅਮੋਲਕ ਸਿੰਘ ਜੀ ਨੇ ਜੈਤੋਂ ਤੋਂ ਉਹਨਾਂ ਦਾ ਨੰਬਰ ਹੈ ਜੀ 98-780-72-608 ਇੱਕ ਵਾਰ ਫੋਨ ਕਰਕੇ ਦੇਖਦੇ ਹਾਂ ਉਹਨਾਂ ਨੂੰ The number you're calling is currently switched off. ਫੋਨ ਬੰਦ ਹੈ ਦੁਬਾਰਾ ਇੱਕ ਵਾਰ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ ਅਮੋਲਕ ਜੀ ਨਾਲ ਵੀ ਵੈਸੇ ਸਰੋਸਰੀ ਮਿਲ ਗਿਆ ਸੀ ਬੰਦਾ ਇਹ ਜਾਂ ਕੋਈ ਨੇੜਲੀ ਜਾਣ ਪਛਾਣ ਹੈ
नंबर से आप संपर्क करना चाहते हैं वो अभी स्विच ऑफ है, कृपया कुछ समय पश्चात प्रयास करें। फोन स्विच ऑफ है उन्होंने, पर जिस तरीके दे नाल तस्वीर खिंचवाइया गई ने इंज जापता है कि नेड़ता कुछ ज़्यादा ही है, क्योंकि साढ़े मुताबक जो सानू जानकारी मिली है कुलदीप गिल का पछोकड़ भी जैतों का ही है। पर इस तरीके दे नाल चंडीगढ़ विच भी ठगियां मारनियां, परचे दर्ज होने, गिरफ़्तार होना, फिर बाहर आ जाना, तो हुण मोहाली दे विच भी, मोहाली विच पहला भी परचे दर्ज होए ने, गिरफ़्तारी पहला भी हुई है, पर फिर भी इसका ना सुधरना आखिर कारण की है कि वाकई जिमें यह हरजीत जी ने भी धमकियां इन्हों वालों यानी कि सक्षम दे इंपलॉइज़ वालों दी गई भी पुलिस साड़ी जेब विच है, वाकई कोई अफसर है ऐसा जो इसनों शह देंदा, वाकई कोई विधायक ऐसा है जो इसनों शह देंदा, ये बड़ा वड्डा सवाल है, समा दसेगा। लेकिन फिलहाल SSP मोहाली कोल कंप्लेंट पहुंची है, तो उम्मीद पीड़ित नूं भी यही है, तो लोगों नूं भी यही है कि बनती कार्रवाई जरूर की जाएगी ताजो होर कोई भी बंदा कुलदीप गिल दा इस ठग ट्रैवल एजेंट का शिकार ना हो। कैमरा पर्सन मनोज के नाल ठाकुर अमनदीप सिंह मोहाली।